करो तो डॉक्टर ने फोन इदा कर तड़फ रही है बेचारी मिठी ओ मिठी इन दुध पिला के देखिए माड़ा जहा अबे बीमार हुई पता नहीं सवेर तो हुई है सवेरे तुझे दिखा लेना ही गलती की थी दूजे निकल जांदियां पर क्यों और जिंदगी का स्वाद हुंदा अपने आदमी तो घट मिलदा फिर बाहर स्मैका खांदे आ पींदे आ हुण खड़ी की थी माड़ा मैं देख दें डॉक्टर लैक लैक कहते मुड़ के उड़नियां खानिया मैं तुम पहला गया ही ना लैके दो साल रहा दिल मसिको वाले गया डब के दो साल उ जेल के मुड़ के तुम पता बॉन्ड बूंड भरना पैंता सारा कुछ है ना बाकी लक हुंदा अपना नहीं तो मूड भी बाबे एक गल नोट करो जो आप लंगर छक लाने ना कुकी चढ़ जाती है पूरी नींद आने लग पी है ना बड़े शैतान हो गए हस रही है हां जी सुखमनी गंजी घर च माता कहती मनानी दिवाली ऐतके आप सिद्धू मूसे वाला करके पर उदा मैं अगे भी नहीं मना जो मैं बापू जींदा मुड़ के जो बापू मेरी डेथ हुई है जन्मदिन हो गया मेरा बर्थडे मनाई दा है टेंट उंट ला के हलवाई ला के हजे भी साडी वीडियो फोटो हैगी है मैं डैडी मना हुंदा सी उस तो बाद मुड़ के ना मैं दिवाली मनाई करी बस गुरु घर मत्था टेक लिया जां दीवा करता बस पटाके पटूके कभी मने नहीं किया यार पता नहीं की चक्कर है मम्मी मेरी चल गई वा मम्मी कहता मामू मम्मी चल गए वा बस अहीं रह गए मैं तो मम्मी भोग ते मेरे इथे नानके पिंड नाल ही मम्मी दे नानके मम्मी ताए चाचे ताए चाचे अमेरिका चाहो ਉਹੀ ਖਲਾਇਆ ਭੋਗ ਮਾਮਾ ਮੰਮੀ ਚੱਲ ਗਏ ਪਹਿਲਾਂ ਇਕੱਠੇ ਜਾਣਾ ਸੀ ਫਿਰ ਰੈਡੀ ਹੋ ਗਏ ਸੀ ਮੈਂ ਕਿਹਾ ਹੁਣ ਤੈਨੂੰ ਕਹਿੰਦਾ ਸੀ ਡੇਟ ਪਿਆ ਸੀ ਉੱਦਾਂ ਵੀ ਨਾਲੇ ਪਹਿਲਾਂ ਇੱਕ ਗੱਡੀ ਚੱਲੀ ਸੀ ਅਸੀਂ ਕੰਮ ਕਰਵਾਉਣਾ ਸੀ ਗੱਡੀ ਦਾ ਮਾੜਾ ਜਿਹਾ ਅਤੇ ਨਾਲੇ ਹੋਰ ਕੰਮ ਸੀਗਾ ਮੈਂ ਕਿਹਾ ਚਲੋ ਤੁਸੀਂ ਅਸੀਂ ਆ ਗਏ ਅਤੇ ਚਲੋ ਹੁਣ ਆਪਾਂ ਚੱਲੀਏ ਵੱਜ ਕੇ ਨਹੀਂ ਗਿਆ Oh, my God.
ਆ ਦੇਖਿਓ ਪ੍ਰਸ਼ਾਦ ਆਂਟੀ ਇਹਦੇ ਨਾਲ ਇੱਕ ਆਣੇ ਨਾ ਤਿੰਨ ਆਣੇ ਰੱਜ ਜਾਂਦੇ ਹੋਣੇ ਆ ਚਾਰ ਜਣੇ ਰੱਜ ਜਾਂਦੇ ਇੱਕ ਨਾ ਫੇ ਅੱਧਾ ਤਾਂ ਕਰਨਾ ਕਿ ਇੱਡਾ ਹੀ ਦੇਣਾ ਛੇ ਪੀਸ ਮੈਂ ਕਿਹਾ ਜੇ ਐਡੇ वधिया बने बार बार बनया गुरद्वारा इधर मैं लगता चक्की है उधर बुढ़िया मैं लगता रील बनाई जा बुढ़िया मैं लगता आ देखे पहले मैं उधर जी लंघन लगा है मैं हासा आ गया मैं फिर इधर मुड़े आया मैं चलो बनाई जाए चलो हम आप है वेले इधर अपनी गड्डी लगी है वा नाले मामे की गड्डी लगी है वा तो मैं हम घड़ी माड़ा अपने पाठ भी सुन लिया तो पकौड़े भी खा लिया तो हम मैं करना है अपने कि हम रब ता भला करे हम मैं करनी है वीडियो एडिटिंग वीडियो एडिट करके ये तो कल चलो आनी है जी अज पानी है ना वह भी हजे पई है मेरे करने वाली बाबे वो कर लवा हम बह के ये जगह आप चुन ली वा आ जगह चुनी इतने शाम में बह के तो इतने आप वधिया एन वधिया की कहते होंगे अपने वधिया एडिट कर लेनी वीडियो बाबे हुण मैं सही बोलता हूं ना बिचे अपने माता हुण कहते आवाज बहुत घट आउंदी हुण सही आउंदी आवाज क्योंकि हुण मैं थोड़ा जिहा उच्ची की कहते होंगे उच्ची बोलदा है बाबे कोशिश करदा कि उच्ची बोलिया कर है ना इतने की उन्होंने कहें मे वह भी आ बकरा भी है बकरी भी हैगी है तुम दिखाना बकरा बकरी आवे आवे हाय बकरे आवे कहा है बकरी आया कितने नठी है नहीं बुला नहीं आया तेरे साथ के आया बाबे तो डरी जाने मेरे को चल मर्जी तेरी ना बोल फिर ना बोल बाय आया ये नहीं बाबे बोल दी कहती दवा हो परे परे हो जा कहती तुर जा ती गाना कट दी बाबे तो चलो मैं हूँ कल मैं वीडियो एडिट फिर आप मिल जाए आ डाया मंजा मैं लगता बेल न्याणा का होना इन लाने शामे शामे करके घड़ी पहने लम्मे मेरी लत सौ गई बाबे इधर लत है ना घटो घट मैं दो घंटे बैठा रहा अंदर लत सौ गई मेरी फिर हम मैं घड़ी बहर आ गया मैं नाले चल वीडियो एडिट कर ला तो मेरा टाइम होया ना पाउन का नाले मैं घड़ी रेस्ट हो जूगी मेरी लत लुत सीधी हो जूगी ऐन चंगी तरह है ना जो तर नहीं होंगे सूइया चुभ रही है मेरे नाने ने भी बहुत टाइम बोल देना वाया खेत है नाना जी महिंद्र है लंबड़ है कितने का इतने का नहीं तलवंडी का तलवंडी का वो हाल बाह के मुर्गे बेले होना पहली जी गल सी उदो लड़कियां घट सी ब्याह नहीं होंगे थे जिमीदार ने ना एक मुंडा ब्याह हो गया बाकी जिन्हें होने बस छड़े ही होने क्यों बजुर्ग कहते होंगे थे कि जायदाद बंड ना हो जमीन बंड ना हो कट्ठी रहे इस करके ब्याह पुराने टाइम च बड़े छड़े होंगे जा रहे है ना ब्याह हुंदी नहीं थी लड़कियां घट दियां ओ जमाना इदां सी वे उस टाइम से खराकां खरियां थीयां खराकां मतलब देसी ढेर पौणे मिलावटां नहीं हुंदियां सी ज्यादा देसी ढेर पौणा यूरिया बाकी ढेर है ही नहीं सीगे हां जी हां जी ओ ढेर पौणे उहनां दा शरीर च ताकत होनी तो जदों हुण
ਲੜਕਾ ਹੀ ਹੋਣਾ ਜਦੋਂ ਹੋਣਾ ਲੜਕਾ ਹੀ ਹੋਣਾ ਹਾਂ ਸਹੀ ਗੱਲ ਆ ਇਹ ਜਦੋਂ ਬੰਦੇ ਜੇ ਜਨਾਨੀ ਜੇ ਕਮਜ਼ੋਰੀ ਹੁੰਦੀ ਫੇਰ ਹੀ ਲੜਕੀ ਹੁੰਦੀ ਹੈ ਹਾਂ ਬਸ ਲੜਕੀਆਂ ਹੈ ਹਾਂ ਚੱਲਦੇ ਠਹਿਰ ਕੇ ਇਹ ਕਾਕਾ ਵੱਡਾ ਮੇਰਾ ਅੱਛਾ ਅੱਛਾ ਤੇ ਉਦੋਂ ਲੜਕੇ ਜ਼ਿਆਦਾ ਹੁੰਦੇ ਸੀ ਲੜਕੀਆਂ ਬਹੁਤ ਘੱਟ ਜਾਂਦੀਆਂ ਪਰ ਮੈਂ ਦੇਖਿਆ ਫਿਰ ਵੀ ਲੜਕੀਆਂ ਦਾ ਆਸਰਾ ਆ ਹਜੇ ਮੁੰਡੇ ਪਤਕ ਪਤ ਹੋ ਜਾਂਦੇ ਲੜਕੀਆਂ ਆਪਣੇ ਸਹੁਰੇ ਜਾ ਕੇ ਵੀ ਮਾਂ ਪਿਓ ਦਾ ਖਿਆਲ ਰੱਖਦੀਆਂ ਬਾਜੀ ਕਰਕੇ ਗੱਲ ਸੁਣ ਮੇਰੀ ਇੱਕ ਅਸੀਂ ਮੰਨਦੇ ਸਭ ਕੁਛ ਆ ਲੜਕੀਆਂ ਹੈਗੀਆਂ ਇਹ ਇੱਕ ਚੀਜ਼ ਐਸੀ ਆ ਜਦੋਂ ਕਿਸੇ ਵੀ ਲੜਕੀ ਜਵਾਨ ਹੋ ਜਾਂਦੀ ਆ ਜਾਂ ਤਾਂ ਉਹ ਸ਼ਾਦੀ 'ਤੇ ਪਹੁੰਚ ਜਾਵੇ ਅਤੇ ਮਤਲਬ ਇੱਕ ਕਿਸਮ ਦੀ ਜਨਾਨੀ ਨੇ ਕਈ ਕਿਸਮਾਂ ਦੀਆਂ ਆ ਇੱਕ ਐਸੀਆਂ ਲੜਕੀਆਂ ਆ ਕਿ ਤੁਹਾਡਾ ਉਹ ਜਵਾਨੇ ਬਣੇ ਆਦਮੀ ਮਰ ਗਿਆ ਨਾ ਸਾਰੀ ਉਮਰ ਉਹਨੇ ਉੱਦੇ ਨਿਕਾਹ ਦੇਣੀ ਇੱਕ ਆ ਘਰ ਆਦਮੀ ਹੁੰਦੇ ਹੁੰਦੇ ਵੀ ਬਾਹਰ ਪੰਜ ਸੱਤ ਨਹੀਂ ਉਹਨੂੰ ਛੱਡ ਦੀਆਂ ਇਹ ਤਾਂ ਹੈ ਅੰਕਲ ਹੈਗੇ ਨੀ ਇਹ ਤਾਂ ਹੈ ਤੇ ਜਦੋਂ ਹੁਣ ਲੜਕੀ ਤੁਹਾਡੇ ਹੈਗੀ ਆ ਹੈਗੇ ਨੀ ਪਾਲਿਆ ਕਿੰਨੇ ਮਿਹਨਤਾਂ ਨਾਲ ਕਰਕੇ ਕਰਨਾ ਅਖੀਰ ਜਾ ਕੇ ਉਹ ਗਲਤ ਨਿਕਲ ਜਾਵੇ ਕੀ ਮਨ ਤੁਹਾਡਾ ਕਰੂਗਾ ਹਾਂ ਇਹ ਤਾਂ ਹੁਣ ਅਸੀਂ ਛੋਟੇ ਛੋਟੇ ਜਿਹੇ ਸੀਗੇ ਮੇਰਾ ਡੈਡੀ ਪੂਰਾ ਹੋ ਗਿਆ ਜੀ ਐਡੇ ਐਡੇ ਸੀ ਅਸੀਂ ਮਾਤਾ ਸਾਡੀ ਨੇ ਇੱਦਾਂ ਕੱਢਿਆ ਟਾਈਮ ਬਾਥਰੂਮ ਕੱਢ ਗਏ ਸਾਡੇ ਆਸਰੇ ਤੁਹਾਡੇ ਆਸਰੇ ਸਬਰ ਸੀ ਹਾਂ ਇਹ ਗੱਲ ਸੀ ਬਥੇਰਿਆਂ ਨੇ ਕਿਹਾ ਰਿਸ਼ਤੇਦਾਰਾਂ ਨੇ ਕਿ ਵਿਆਹ ਕਰ ਹੋਰ ਕਿਤੇ ਕਰਾ ਲਾ ਜਾਂ ਕਿਵੇਂ ਇੱਦਾਂ ਉੱਦਾਂ ਸਬਰ ਸਬਰ ਹੁੰਦਾ ਸਬਰ ਹੁੰਦਾ ਇਹ ਜਿਹੜੀਆਂ ਨਾ ਕਈਆਂ ਦੇ ਚਾਰ ਚਾਰ ਲੜਕੇ ਬੱਚੀਆਂ ਲੜਕੀਆਂ ਹੁੰਦੇ ਹੋਇਆ ਫੇਰ ਛੱਡ ਜਾਂਦੀਆਂ ਉਹ ਫੇਰ ਦੂਜੇ ਨਿਕਲ ਜਾਂਦੀਆਂ ਪਰ ਕਿਉਂ ਉਹ ਜ਼ਿੰਦਗੀ ਦਾ ਸਵਾਦ ਹੁੰਦਾ ਆ ਉਹ ਪੰਜਾਬ ਆਪਣੇ ਆਦਮੀ ਤੋਂ ਘੱਟ ਮਿਲਦਾ ਫਿਰ ਬਾਹਰ ਨੂੰ ਜਿਹੜੇ ਸਮੈਕਾ ਖਾਂਦੇ ਆ ਪੀਂਦੇ ਆ ਹੁਣ ਉਹਨਾਂ ਵੱਲ ਨੂੰ ਤੁਰ ਜਾਂਦੀਆਂ ਜਿਸ ਗੱਲੋਂ ਲੜਕੀ ਦੀ ਹੋਰ ਇਹ ਮਾੜੀ ਨਹੀਂ ਸਾਰਾ ਇਹਦੇ ਨਾਲ ਹੀ ਪਲਦਾ ਇੰਨੇ ਸੰਸਾਰ ਬਣਦਾ ਆ ਸਭ ਕੁਛ ਇੰਨੇ ਚੱਲਦਾ ਠੀਕ ਨਹੀਂ ਪਰ ਜੇ ਸਹੀ ਲੜਕੀ ਨਿਕਲਵੇ ਤਾਂ ਇਹ ਤਾਂ ਹੈ ਹੁਣ ਦੇਖੋ ਨਾ ਜੋ 14-15 ਸਾਲ ਤੋਂ ਪਹਿਲਾਂ ਹੀ ਕਈ ਲੜਕੀਆਂ ਬਾਕੀ ਅੰਕਲ ਜੀ ਮਨ ਦੀ ਗੱਲ ਆ ਜੇ ਮਨ ਆ ਨਾ ਕਹਿੰਦੇ ਹੁੰਦੇ ਆਪਣਾ ਇੱਕ ਬੰਦੇ ਤੋਂ ਸੈਟੀਸਫਾਈ ਨਹੀਂ ਹੈਗੇ ਤੇ ਉਹ ਫਿਰ ਕਿਸੇ ਤੋਂ ਵੀ ਨਹੀਂ ਹੋ ਸਕਦਾ ਮਾਹੌਲ ਇੱਕ ਆਪਣੇ ਘਰਾਂ ਦਾ ਉਹ ਭਟਕਦਾ ਹੀ ਰਹਿੰਦਾ ਸਾਰੀ ਉਮਰ ਇੱਕ ਮਾਹੌਲ ਆ ਜਿੱਥੇ ਉਦਾਂ ਦੀਆਂ ਲੜਕੀਆਂ ਉਦਾਂ ਦੇ ਬੱਚੇ ਸਾਰੇ ਹੋਣ ਤੇ ਉਹ ਜ਼ਿੰਦਗੀ ਕੱਢ ਲੈਂਦੇ ਆ ਤੇ ਜੇ ਉੱਥੇ ਮਾਹੌਲ ਦੇ ਵਿੱਚ ਹੀ ਚਾਚੇ ਦਾ ਲੜਕਾ ਲੜਕੀ ਆ ਉਹੋ ਹੀ ਆਪਸ ਵਿੱਚ ਹੀ ਹੋ ਜਾਂਦੇ ਆ ਇੱਦਾਂ ਹੀ ਬਹੁਤ ਗੰਦ ਪਿਆ ਆ ਖਬਰਾਂ ਦੇਖਦੇ ਹੀ ਆ ਕੋਈ ਟਾਏ ਨਾ ਭੱਜ ਗਏ ਮੁੰਡੇ ਨਾਲ ਕੋਈ ਭੂਆ ਦੇ ਨਾ ਭੱਜ ਗਏ ਪੀ ਆਪਣੀਆਂ ਲੜਕੀਆਂ ਨਾਲ ਤੂੰ ਦੇਖੋ ਹਾਂ ਇਹ ਵੀ ਦਿਲ ਟਾਈਮ ਆ ਗਿਆ ਉਹ ਵੀ ਟਾਈਮ ਹੈ ਹੀ ਆ ਹੁਣ ਅੰਕਲ ਜਦੋਂ ਅਸੀਂ ਛੋਟੇ ਹੁੰਦੇ ਸੀਗੇ ਸਾਡੀ ਮੈਡਮ ਹੁੰਦੀ ਸੀਗੀ ਕਈ ਵੇਲੇ ਮੈਂ ਟਿਊਸ਼ਨ ਜਾਣਾ ਉਹਨੇ ਮੈਨੂੰ ਆਪਣੇ ਕੋਲੇ ਸੁਲਾ ਲੈਣਾ ਤੇ ਕੁੜੀਆਂ ਹੋਣੀਆਂ ਜਾਂ ਗਵਾਂਢੀਆਂ ਦੀਆਂ ਜਾਂ ਹੋਰ ਕਿਤੇ ਅਸੀਂ ਇਕੱਠੇ ਸੌਂ ਜਾਂਦੇ ਹੁੰਦੇ ਸੀ ਇਕੱਠੇ ਖੇਡਦੇ ਰਹਿੰਦੇ ਸੀ ਹੁਣ ਇਸ ਟਾਈਮ ਮਾਹੌਲ ਇੱਦਾਂ ਦਾ ਆ ਹੁਣ ਤਾਂ ਕੋਈ ਚਾਚੇ ਤਾਇਆਂ ਦਾ ਵੀ ਜਵਾਕ ਹੋਵੇ ਅਗਲੇ ਕੁੜੀ ਦਾ ਧਿਆਨ ਰੱਖਦੇ ਭਾਵੇਂ ਛੋਟੀ ਹੋਵੇ ਕੁੜੀ ਸਮਾਂ ਇੱਦਾਂ ਦਾ ਆ ਗਿਆ ਹੁਣ ਕੱਲ ਜੋ ਗਿਆ ਜਵਾਨਾ ਬਦਲ ਗਿਆ ਹਾਂਜੀ ਪਹਿਲਾਂ ਲੋਕ ਪਿੰਡ ਦੀ ਲੜਕੀ ਹੋਣੀ ਨਾ ਕਹਿਣਾ ਸਾਰੇ ਪਿੰਡ ਦੀ ਇੱਜ਼ਤ ਆ ਇੱਜ਼ਤ ਆ ਹਾਂਜੀ ਹੁਣ ਜਿਹੜਾ ਗੁਆਂਢੀ ਨਹੀਂ ਆਪਣੀ ਲੜਕੀ ਨੂੰ ਲੜਕੀ ਸਮਝਦਾ ਅੱਗੇ ਪਿੰਡ ਚ ਸਾਰੇ ਕੋਈ ਭਾਵੇਂ ਬਗਾਨੀ ਵੀ ਆ ਭੈਣ ਸਮਝਦੇ ਸਾਡੇ ਪਿੰਡ ਦੀ ਆ ਕੁੜੀ ਹੁਣ ਇੱਦਾਂ ਲੜਕੀ ਆ ਦੂਜਾ ਘਰ ਨਾਲ ਹੀ ਆ ਉਹ ਆਪੇ ਵਿੱਚ ਹੀ ਮਿਲ ਜਾਂਦੇ ਆ ਵੀ ਮਿਲ ਜਾਂਦੇ ਸਹੀ ਗੱਲ ਆ ਫਿਰ ਮੰਨਾ ਹੀ ਹੋ ਗਿਆ ਇੱਥੇ ਗੱਲ ਤੋਂ ਡਰ ਲੱਗਦਾ ਹੁਣ ਹੋਰ ਕੋਈ ਡਰ ਨਹੀਂ ਗਾ ਸਹੀ ਗੱਲ ਕਿਉਂ ਹੁਣ ਲੜਕੀਆਂ ਜਿਹੜੀ ਆ ਇੱਜ਼ਤਾਂ ਹੈ ਨਹੀਂ ਆ ਜਗ੍ਹਾ ਵੀ ਹੈ ਨਾ ਮਾਮੇ ਆਪਣੇ ਤੁਹਾਨੂੰ ਮੈਂ ਦੱਸਦਾ ਇਹ ਮਾਮੇ ਮੇਰੇ ਜਿਹੜੇ ਮਿਲਕੇ ਹੀ ਇਹ ਸਾਰੇ ਅਤੇ ਆ ਗੁਰਦੁਆਰਾ ਸਾਰਾ ਪਿੰਡ 'ਚ ਇੱਕੋ ਹੀ ਆ ਇੱਥੇ ਇੱਕੋ ਗੁਰਦੁਆਰਾ ਹੈ ਸਾਰਾ ਹੈ ਨਾ ਸਾਂਝਾ ਅਤੇ ਆ ਜ਼ਮੀਨ ਸਾਰੀ ਉੱਥੋਂ ਲੱਗ ਕੇ ਇੱਥੇ ਤੱਕ ਆ ਗੁਰਦੁਆਰਾ ਜਿੰਨਾ ਬਣਾਇਆ ਉਹਨਾਂ ਨੇ ਬਣਾਇਆ ਮਾਮੇ ਹੋਣੀ ਲੱਡੂ ਹੋਣੀ ਹੋ ਗਿਆ ਚੰਨੀ ਮਾਮ ਸਾਰੇ ਜੰਡਾ ਜਾਣੀ ਕਿ ਰਲ ਕੇ ਸਾਰਿਆਂ ਦੇ ਜਿੰਨੇ ਹਿੱਸੇ ਹੁੰਦੇ ਸੀ ਜ਼ਮੀਨ ਦੇ ਅਤੇ ਆਹ ਸਥਾਨ ਬਣਾਇਆ ਆ ਅਤੇ ਉਹ ਸਾਹਮਣੇ ਪਰੇ ਪਿੰਡ ਆ ਅਤੇ ਉਹਨਾਂ ਦੇ ਥਾਂ 'ਚ ਹੀ ਉਹਨੂੰ ਸੇਵਾ ਕਰਾਈ ਆ ਸਾਰੀ ਅਤੇ ਭਾਈ ਨਾ ਭਾਈ ਆ ਗੱਲਾਂ ਕਰਨ ਲੱਗ ਪਿਆ ਗੱਲਾਂ ਛੇੜ ਲਈਆਂ ਘੜੀ ਭਾਈ ਨੇ ਅਤੇ ਚਲੋ ਉਹ ਲੰਗਰ ਚੱਲਣਾ ਘੜੀ ਸੇਵਾ ਕਰ ਲਈਏ ਹੋਣੀ ਹੋਣ ਲੱਗੀ ਸਵੇਰ ਦੀ ਆ ਨਹੀਂ ਸਵੇਰ ਦੀ ਆ
ਇਹਦਾ ਨਾਂ ਕੀ ਰੱਖਿਆ ਮਿੱਠੀ ਮਿੱਠੀ ਓ ਮਿੱਠੀ ਮਿੱਠੀ ਦਾ ਕਿਤੇ ਇਦਾਂ ਦੀ ਸੀਗੀ ਤਾਂ ਤੇਗਾ ਨਹੀਂ ਚਾਹ ਸਾਲੀ ਦਾ ਕਿਤੇ ਸਾਨੂੰ ਬਸ ਹੀ ਨਹੀਂ ਰਹੀ ਇਹ ਮਿੱਠੀ ਆਇਆ ਕੀ ਹੋਇਆ ਕੀ ਹੋਇਆ ਅੰਕਰ ਪਾਣੀ ਪਾਣੀ ਦੇ ਨਾਲ ਹੀ ਨਹੀਂ ਇਹਦਾ ਹੋ ਸਕਦੀ ਨਹੀਂ ਨਹੀਂ ਕਿੰਨੇ ਚਿਰ ਦੀ ਹੋ ਗਈ ਹੈ ਸਾਡੇ ਵੀ ਆ ਹੈਗੀ ਉਹ ਵੀ ਕੱਠੀਆਂ ਸੁਣੀਆਂ ਉਹ ਵੀ ਪਹਿਲਾਂ ਜਿਹੜੀ ਸੀ ਉਹ ਵੀ ਇਹਦੇ ਵਰਗੀ ਸੀਗੀ ਇਹਨਾਂ ਰੰਗ ਹੁਣ ਤਾਂ ਭੂਰੀ ਆ ਉਹਨੂੰ ਵੀ ਅਸੀਂ ਭੁਲੇਖੇ ਨਾਲ ਨਾ ਪਾਣੀ ਪੀ ਲਿਆ ਉਹਨੇ ਬੇਚਾਰੀ ਨੇ ਤੇ ਉਹਦਾ ਢਿੱਡ ਫੁੱਲ ਗਿਆ ਬਹਿ ਗਈ ਫਿਰ ਉੱਠੇ ਨੀ ਹੋਇਆ ਉਹਦੇ ਕੋਲ ਫਿਰ ਉਹ ਮੁੱਕ ਗਈ ਤੇ ਫਿਰ ਆਹ ਹੁਣ ਦੂਜੀ ਹੋਈ ਆ ਇਹਨੂੰ ਦੁੱਧ ਵੀ ਚੰਗਾਇਆ ਨਾ ਕਰੋ ਕੋਲੇ ਚ ਨਾ ਵੱਡੇ ਮੱਗ ਚ ਉਹ ਹਿਸਾਬ ਨਾਲ ਰੱਖ ਲਓ ਇਹਦਾ ਦੁੱਧ ਪਰ ਲੜਿਆ ਲੁੜਿਆ ਤਾਂ ਲੱਗਦਾ ਨੀ ਕੁਛ ਹੈਗਾ ਮਿੱਠੀ ਓਏ ਮਿੱਠੀ ਕੀ ਹੋਇਆ ਕੀ ਹੋਇਆ ਖੜ ਜਾ ਮਿੱਠੀ ਮਿੱਠੀ ਕੀ ਹੋਇਆ ਏ ਕਰੋ ਤਾਂ ਡਾਕਟਰ ਨੂੰ ਫੋਨ ਦੇਵਾਂ ਏਦਾਂ ਕਰ ਤੜਫਦੀ ਆ ਵਿਚਾਰੀ ਮਿੱਠੀ ਓਏ ਮਿੱਠੀ ਇਹਨੂੰ ਦੁੱਧ ਪਿਲਾ ਕੇ ਦੇਖੀਏ ਮਾੜਾ ਜਿਹਾ ਅਬੇ ਬਿਮਾਰ ਹੋਈ ਪਤਾ ਨਹੀਂ ਇਹਦੀ ਸਵੇਰ ਤੋਂ ਹੋਈ ਆ ਇਹ ਸਵੇਰੇ ਤੁਸੀਂ ਦਿਖਾ ਲੈਣਾ ਸੀ ਗਲਤੀ ਕੀਤੀ ਤੜਫਦੀ ਹੈ ਭੈਣ ਜ਼ਿਆਦੇ ਹੈ ਨਾ ਕਿੱਥੇ ਨੀਲ ਪਾਇਆ ਮਿੱਠੇ ਮਿੱਠੇ ਹੁਣ ਇਹ ਸਮਝ ਵੀ ਨਹੀਂ ਸਕਦੇ ਪਿਆਰ ਖਾਣ ਕੇ ਖੜੀ ਕਰਦਾ ਵੇਖੋ ਪੈਰ ਤੇ ਡਾਕਟਰ ਭਾਜੀ 5 ਬੁਖਾਰ ਹੈ ਨਾ ਹਨਾ ਹੌਲੀ ਹੌਲੀ ਹੋ ਜਾਣਾ ਟੀਕੇ ਨਾਲ ਫਰਕ ਹਾਂ ਇਹਦੀ ਮਾਂ ਆ ਤੇ ਹੁਣ ਅੱਗੇ ਨਾਲ ਡਾਕਟਰ ਨੂੰ ਲਾ ਕੇ ਗਿਆ ਟੀਕਾ ਬਾਬਿਓ ਤੇ ਹੁਣ ਪਹਿਲਾਂ ਨਾਲੋਂ ਘੱਟ ਗਿਆ ਅੰਕਲ ਡਰ ਗਿਆ ਸੀ ਮੈਂ ਕਿਹਾ ਕੋਈ ਨਹੀਂ ਮੈਂ ਕਿਹਾ ਸਾਡੀ ਬੱਚੀ ਅੱਕੀ ਜਿਹੜੀ ਪਹਿਲਾਂ ਨਹੀਂ ਮੁੱਕ ਗਈ ਸੀਗੀ ਉਹਨੂੰ ਵੀ ਇੱਦਾਂ ਹੋ ਗਿਆ ਸੀਗਾ ਕਿਉਂਕਿ 105 ਬੁਖਾਰ ਸੀ ਤੁਹਾਨੂੰ ਪਤਾ 105 ਬੁਖਾਰ ਨੇ ਬਸ ਕਰਾ ਦਿੰਦਾ ਤੇ ਹੁਣ ਹੌਲੀ ਹੌਲੀ ਜਿੱਦਾਂ 2 ਟੀਕੇ ਲਾਏ ਡਾਕਟਰ ਨੇ ਹੌਲੀ ਹੌਲੀ ਘੱਟ ਜਾਊਗਾ ਹਨਾ ਨਹੀਂ ਤਾਂ ਉਹ ਟੈਨਸ਼ਨ ਬਹੁਤ ਲੈ ਗਏ ਸੀ ਮੈਂ ਕੋਈ ਚੱਕਰ ਨਹੀਂ ਹੈਗਾ ਤੇ ਸੰਭਾਲ ਲੈਂਦੇ ਹਾਂ ਫਿਰ ਉਹਦੇ ਸਿਰ 'ਚ ਪਾਣੀ ਪਾਇਆ ਠੰਡਾ ਹੌਲੀ ਹੌਲੀ ਜਿੱਦਾਂ ਤੁਹਾਨੂੰ ਪਤਾ ਸਾਡੀ ਬੱਚੀ ਨੂੰ ਵੀ ਹੋ ਗਿਆ ਇਹ ਮੁੜ ਕੇ ਅੱਧੇ ਕੁ ਘੰਟੇ ਬਾਅਦ ਆਪ ਹੀ ਡਾਊਨ ਹੋ ਗਿਆ ਇਹਦਾ ਵੀ ਇੱਦਾਂ ਹੀ ਹੋਇਆ ਅਤੇ ਜਿਹਨੇ ਨਹੀਂ ਦੇਖਿਆ ਹੁੰਦਾ ਉਹ ਬੰਦਾ ਡਰ ਜਾਂਦਾ ਕਿ ਹਾਂ ਵੀ ਯਾਰ ਆਹ ਕੀ ਹੋ ਗਿਆ ਹਨਾ ਇੱਦਾਂ ਤੜਫਦੀ ਕਹਿ ਗਏ ਹੁਣ ਹੌਲੀ ਹੌਲੀ ਐਂ ਠੀਕ ਹੋ ਜੂਗੀ ਪਹਿਲਾਂ ਨਾਲੋਂ ਵਧੀਆ ਆ ਠੀਕ ਹੋ ਗਈ ਆ ਤੁਹਾਨੂੰ ਦਿਖਾਲਦਾ ਹੁਣ ਪਹਿਲਾਂ ਨਾਲੋਂ ਠੀਕ ਹੋ ਗਈ ਹੁਣ ਘੱਟ ਗਈ ਨਹੀਂ ਤਾਂ ਪਹਿਲਾਂ ਤਾਂ ਬਹੁਤ ਲੱਤਾਂ ਮਾਰਦੀ ਸੀਗੀ ਅਤੇ ਹੁਣ ਉੱਦਾਂ ਵੀ ਕੀ ਉਹਨੂੰ ਕਹਿੰਦੇ ਆ ਲੰਗਰ ਚੱਲ ਪਿਆ ਅਤੇ ਛੱਕ ਕੇ ਚਲੀਏ ਘਰ ਨੂੰ ਅਤੇ ਵੀਡੀਓ ਤਾਂ ਮੇਰੀ ਵਿੱਚੇ ਰਹਿ ਗਈ ਐਡਿਟ ਕਰਨ ਵਾਲੀ ਕਿਉਂਕਿ ਇਹਨੂੰ ਮੈਂ ਦੇਖਣ ਲੱਗ ਪਿਆ ਹਨਾ ਤੁਹਾਨੂੰ ਪਤਾ ਮੇਰਾ ਜਨਮ ਨਾਲ ਪਿਆਰ ਮੈਂ ਕਿਹਾ ਕੀ ਹੋ ਗਿਆ ਹਨਾ ਅਤੇ ਫਿਰ ਇਹਦੀ ਕੇਅਰ ਕਰਨ ਲੱਗ ਪਏ ਡਾਕਟਰ ਨੂੰ ਸੱਦਿਆ ਪਾਣੀ ਪੂਣੀ ਰੱਖਿਆ ਸਿਰ 'ਤੇ ਇਹਦੇ ਹੁਣ ਵੀ 2-3 ਬਾਲਟੀਆਂ ਪਾਈਆਂ ਹੌਲੀ ਹੌਲੀ ਤੁਹਾਨੂੰ ਪਤਾ ਹੁਣ ਕਿੱਥੇ 105 ਕਿੱਥੇ ਇੱਕਦਮ ਡਾਊਨ ਜਾਣਾ ਹਨਾ ਆਪਣੇ ਟੈਂਪਰੇਚਰ ਆਹ ਚੱਕਰ ਸੀਗਾ ਅਤੇ ਚਲੋ ਹੁਣ ਆਪਾਂ ਛੱਕ ਲਈਏ ਪ੍ਰਸ਼ਾਦਾ ਅਤੇ ਫਿਰ ਚਲੀਏ ਘਰ ਨੂੰ ਬੁੜੀਆਂ ਲੱਗ ਗਈਆਂ ਛਕਣ ਬੰਦਿਆਂ ਨੇ ਛੱਕ ਲਿਆ ਆਪਾਂ ਰਹਿ ਗਏ ਹੁਣ ਆਪਾਂ ਛੱਕ ਲਈਏ ਇੰਨੀਆਂ ਨੀ ਲੈਣੀ ਅੰਕਲ ਇੱਕ ਲੱਖ ਦੇ ਠੀਕ ਹੈ ਕਿੰਨਵੀਂ ਪੜ੍ਹਦਾ 12ਵੀਂ ਚ ਪਹਿਲੀ ਅੱਛਾ ਹੋਰ ਕਿਤੇ ਆਹੀ ਪਿੰਡ ਤੇਰਾ ਆਹੀ ਪਿੰਡ ਤੇਰਾ ਆਹ ਘਰੋਂ ਹੈ ਗਰੋਆ ਨਾਂ ਕੀ ਤੇਰਾ ਹੈ ਮਨਵੀਰ
ਮੇਰਾ ਨਾਮ ਵੀ ਮਨਵੀਰ ਹੀ ਆ ਨਾਲ ਆਪੋ ਜਲੇਬੀ ਆ ਮੈਂ ਉਹਦਾ ਗੋਭੀ ਸਬਜ਼ੀ ਵੀ ਸੀ ਦਾਲ ਵੀ ਤੇ ਨਾਲ ਆਪਣੇ ਮੁੰਡਾ ਟੱਕਰ ਗਿਆ ਨਾ ਨਾਮ ਮਨਵੀਰ ਹੀ ਆ ਮਨਵੀਰ ਆ ਤੇਰਾ ਨਾਮ ਨਾ चलो रोटी खा ली है चलिए घर लो दोस्तों अजे बुढ़िया तो बैठिया है आप छक रहे प्रशादा तो हम आप चलिए घर न पहला मैं एक बार देख लवान कि ठीक है मिठी फिर आप भी चलिए घर न माता रानी भी छक लिया बस भी सही है हम सारे धूप तो कहते फट के कढ़निया पैदा मामा भी उड़ीकन डे मैं भी उड़ीकन डे इन्ना टाइम तो मैं क्या लिफाफा ना लिया चल बह जा खुला ही है पहला क्या ही ना लेके ले खानिया तुझे खानिया जलेबियां बाबे एक गल नोट करियो जो आप लंगर छक लाने ना कुकी चढ़ जाती है पूरी नींद आने लग पी है ना उ काम होया हूं भी ओके जी ओके इन्हों की सी बच्ची है ना हाँ आ कुड़ी चंगी अंकल भी चंगा ना की ओनू कहते मैं की गल मामा की गल कहने जा सा जिन्हें खंड पाल खिलाया मामे मेरे ने बाबे दो साल रहा देख लो मसिको वाली गए कह डब गए दो साल उत्थे रहा जेल के बच्चे मुड़ के फिर तुम पता बोंड बोंड भरना पैंता सारा कुछ है ना बाकी लक हों अपना नहीं तो मूड भी देंगे वह है ना क्योंकि बहुत रिस्क वाला काम है इधर जाना नहीं चाहिए चलो जो चल गए वधिया परमात्मा सैट करे उन्होंने है ना बाकी तेजे आप सारिया गल् बजुर्ग दल भी सुन लिया वह भी तुम शेयर करती पर हूँ बाबे पता नहीं मैं वीडियो बना मैं अपनी वीडियो लगा ही हूँ बाबा बह गया मैं चल बाबा जी ताड़ी भी पा लें है ना तो यह गल बात करी गए मुड़ के इधर आए वो बच्ची बीमार हो गई बेचारे वह दुआले हो गया मैंने टेंशन पै गई तुम पता मैनू साडे वाली याद आ गई जी मर गई सी वह भी सेम इदा दी सी तो फिर हम प्रशादा छक लिया प्रशादा छक के हूँ आप आ गए घर हम जाके वीडियो एडिट करता बाबे टाइम ही नहीं मिले मैं बहर आया भी मैं चलो हम गुरु घर दो घंटे हाजरी लवा दी है घड़ी बहर बह के वीडियो बना एडिट करदा कल आए ब्लॉग की तो भाई आके बह गया बजुर्ग तुम पता फिर बजुर्ग दलों सुना घड़ी स्वाद हों मैं चल इन्हों गल माता भी मामा भी मगर आंदे क्योंकि अह थोड़ा लेट हो गए नहीं तो कट्ठिया ने जाना सी एक गड्डी ले जानी जानी जो ले जानी सी फिर मामे हुण थोड़ा पहला चल गए मैं लेट हो गया अहे मैं तुम निकलो असं आने मगर फिर वह मगर आ गए चलो बाबे चलते हैं चढ़ाई चढ़ाई चढ़ा ही है नाम गुरा बधाई है लो बाबे आ गया घरे हम घड़ी ला के पखा सोइए आए बाबे मटर परी ने धारण पाती सुखनी की करती है कुछ भी कर अच्छा तेरा वो कित्थे गया अपने की उन्हें कहंदे आ मिठू जी तेरी गंदी आ जी तेरी गंदी आ जी जी गंदी है तेरी है ना जी नहीं है अच्छा जी नाइस है बाबे मम्मी ने अपने जी कहती है अच्छा जी नाइस एवं जी जी गंदी है जी ने तेरा मिठू देता जी नाइस है अपनी शक्ल तो दिखा तेरी शक्ल तो दीदी ने मैनू हाँ आ दे कान दिखा दे अपने कान कित्थे बनाया साहिब कित्थे साहिब साहिब सुत्ता पे तू नहीं सुती सुती तू कद नहीं सुती सुखम नहीं क्यों नहीं सुती
नहीं सुती। क्यों? पता नहीं जी कितने हैं, जी कितने सुखनी जी? जी काम पे। अच्छा जी काम पे गई है, तू नहीं गई काम पे? जी गया मैं काम पे। तू नहीं गई? अच्छा वे वेरी गुड सुखनी फिर नाइस आज स्कूले जाती है। काओ देखनी मामू दा ते सामान काओ देखनी का? हाँ मेरा पता। मैं मामू। हाँ जी मेरा पता। मैं मामू। हाँ जी मेरा पता। मैं मामू। बड़े शैतान हो गए तुम हंस रही है। मैं मामू। हाँ जी। मैं मामू। हाँ जी सुखमनी गंजी। मैं मामू। सुखमनी गंजी। मैं मामू। हाँ जी मेरा पता बोलो। सुखमनी लुक गई होए चाहते हैप्पी बर्थडे टोजो। हैप्पी बर्थडे टोजो सुखमनी। फ्रिज केक रखा हैप्पी बर्थडे हैप्पी बर्थडे नहीं हुंदा पुत्त केक हुंदा। नाइस खा ला इनू खा ला। दादू नु कह दे मेनू खिला दे। नानी ना करनी गल। नानी ना गल करनी। नानी ना करनी गल। नानी नाइस है के गंदी है? नानी नाइस है। नाइस है आला काला काला। ये बाबे भाण जी है मेरी बहुत ज्यादा हेल्थी है, देखा कितनी गल करती है पर ये साफ नहीं बोलती है कि हौली हौली ठीक हो जाऊगी। ये बाली हेल्टा करती है। इन्हें मिठू रखा है तोता, वो भैन मेरी ने चक के है ना वो बॉस के न्याणे पसंद आया, चलो उन्होंने देता कहती होर लिया दूंगी इन्हू ता कहती दीदी जी ने उन्होंने देता। मम्मी अपनी कहती है जी, मम्मी नहीं कहती है। चलो माड़े मैं शॉप पर जाना सगा ਨਾਲੇ ਮਾੜੇ ਆਪਣੇ ਆਫਿਸ ਵਾਲੇ ਜਾਈਏ ਦੇਖੇ ਕੀ ਮਾਹੌਲ ਆ। ਲੋ ਬਾਬੇ ਉਹ ਪਹੁੰਚ ਗਿਆ ਆਪਾਂ ਆਫਿਸ ਦੇ ਵਿੱਚ ਆਪਣੇ ਦੇ ਵਿੱਚ ਐ ਸਰਾ ਹੋਇਆ ਪਿਆ ਕਹਿੰਦੇ ਪਟਾਕੇ ਵਜਾਉਣ ਲੱਗੇ ਵਾ ਨਿਆਣੇ ਸਿਰਾ ਕਰਾਈ ਜਾਂਦੇ ਪਏ ਆ। ਹੋਰ ਕਿਦਾਂ? ਵਧੀਆ ਜੀ। ਕੱਲ ਨੂੰ ਤਿਆਰੀਆਂ ਗਾਣੇ ਦੀਆਂ? ਹੋਰ ਆਪਾਂ ਪ੍ਰਾਈਮਰ ਕਿੰਨੇ ਵਜੇ ਦਫ਼ਤਰ ਖੁੱਲ੍ਹਾ ਸੀ? ਕੀ ਦਫ਼ਤਰ ਕਿੰਨੇ ਵਜੇ ਖੁੱਲ੍ਹਾ? ਦਫ਼ਤਰ ਯਾਰ ਖੁੱਲ੍ਹਾ ਹੀ ਰਹਿੰਦਾ 24 ਘੰਟੇ ਮਾਰਦੀਆਂ ਨਹੀਂ। ਤੂੰ ਕਿੰਨੇ ਵਜੇ ਖੁੱਲ੍ਹਾ? ਆਪਾਂ ਤਾਂ 41 ਵੀ ਆਈਦਾ ਮਾੜਾ ਮੋਟਾ। ਓਏ ਰੱਬ ਇਹ ਇਹ फुस हो गया, फुस हो गया बाबे बाबे चल पया फुस हो गया। देखा फुस हो गया। ये कितने न्याणे आ मगर बाबे दे मुंडे दे मुंडे आ। इहदा मैं हाथ च चला दिंदा बस तू ही ना पंगा लिओ, मैं छोटे हुंदे चलाउंदा रहा मगर गुल्ली ही घुट के है ना। रशियन बंब तो नहीं चकी हो बाद खबर आई राजे ने पिंड उड़ाता। होर मेरा घर माता कहती मना दिवाली ऐतके आप
ਸਿੱਧੂ ਮੂਸੇ ਵਾਲਾ ਕਰਕੇ ਪਰ ਓਦਾਂ ਮੈਂ ਅੱਗੇ ਵੀ ਨੀ ਮਨਾਉਣਾ ਜਦੋਂ ਮੇਰਾ ਬਾਪੂ ਜਿਉਂਦਾ ਸੀਗਾ ਹਨਾ ਉਦੋਂ ਅਸੀਂ ਪਟਾਕੇ ਵਜਾਈ ਜਾਂਦੇ ਲਿਆਈ ਜਾਂਦੇ ਸੀਗੇ ਬਹੁਤ ਜ਼ਿਆਦਾ ਤੇ ਮੁੜ ਕੇ ਜਦੋਂ ਬਾਪੂ ਮੇਰੀ ਡੈਥ ਹੋਈ ਆ ਜਨਮ ਦਿਨ ਹੋ ਗਿਆ ਮੇਰਾ ਬਰਥਡੇ ਮਨਾਈ ਦਾ ਸੀ ਐਨ ਟੈਂਟ ਉਂਟ ਲਾ ਕੇ ਹਲਵਾਈ ਲਾ ਕੇ ਹਜੇ ਵੀ ਸਾਡੇ ਵੀਡੀਓ ਫੋਟੋ ਹੈਗੀਆਂ ਮੈਂ ਡੈਡੀ ਮਨਾਉਂਦਾ ਹੁੰਦਾ ਸੀ ਉਸ ਤੋਂ ਬਾਅਦ ਮੁੜ ਕੇ ਨਾ ਮੈਂ ਦੀਵਾਲੀ ਮਨਾਈ ਕਰੀ ਬਸ ਗੁਰੂ ਘਰੇ ਮੱਥਾ ਟੇਕ ਲਿਆ ਜਾਂ ਦੀਵਾ ਕਰਤਾ ਬਸ ਪਟਾਕੇ ਪਟੂਕੇ ਕਦੇ ਮੰਨੇ ਨਹੀਂ ਕੀਤਾ ਯਾਰ ਪਤਾ ਨਹੀਂ ਕੀ ਚੱਕਰ ਆ ਆਹ ਚੱਕਰ ਮੈਂ ਨਹੀਂ ਮਨਾਉਂਦਾ ਹੁੰਦਾ ਮੈਂ ਉੱਦਾਂ ਘੁੰਮ ਫਿਰ ਕੇ ਦੇਖ ਲੈਂਦਾ ਹੁੰਦਾ ਸਾਰੇ ਮਨਾਉਂਦੇ ਨੂੰ ਦੇਖ ਲੈਂਦਾ ਹੁੰਦਾ ਦੀਵਾਲੀ ਦਾ ਉਹ ਗਰੀਬਾਂ ਦੀ ਹੁੰਦੀ ਜਿਨ੍ਹਾਂ ਤੋਂ ਕੁਛ ਖਾਣ ਨੂੰ ਨਹੀਂ ਹੈਗਾ ਉਹਨਾਂ ਨੂੰ ਕੋਈ ਮਤਲਬ ਦੇਣਾ ਹੁੰਦਾ ਜੇ ਉਹਨਾਂ ਨੂੰ 300 ਤੇ ਹਾਂ ਉਹਨਾਂ ਨੂੰ ਦੇਣਾ ਚਾਹੀਦਾ ਜਾਂਦਾ ਕਈ ਖਾਣ ਨੂੰ ਮਠਿਆਈਆਂ ਮਿਲ ਜਾਂਦੀਆਂ ਜੇ ਆਪਾਂ ਤਾਂ ਚੱਲ ਆਪਾਂ ਤਾਂ ਰੋਜ਼ ਮਿਲਦੀਆਂ ਸਾਰਾ ਕੁਝ ਹੈਗਾ ਆਪਣੇ ਮੈਂ ਵੀ ਇਦਾਂ ਸੋਚਿਆ ਸੀਗਾ ਮੈਂ ਕਿਹਾ ਪਟਾਕੇ ਥੋੜੇ ਬਹੁਤੇ ਜੇ ਲੈਣੇ ਹੋ ਲੈ ਕੇ ਨਾ ਉੱਥੇ ਰਹਿੰਦੇ ਝੁੱਗੀਆਂ ਵਾਲੇ ਉਹਨਾਂ ਨਿਆਣਿਆਂ ਨੇ ਦੇਣੇ ਸਭ ਤੋਂ ਵਧੀਆ ਯਾਰ ਦੀਵਾਲੀ ਕਹਿਣਾ ਚਲਾ ਲੈਣਗੇ ਹਨਾ ਸਭ ਤੋਂ ਵਧੀਆ ਦੀਵਾਲੀ ਮਨਾਉਣ ਦਾ ਤਰੀਕਾ ਇੱਕ ਹੀ ਆ ਕਿ ਜਿਹੜੇ ਗਰੀਬ ਆ ਨਾ ਉਹਨਾਂ ਨੂੰ ਜਾਂ ਤਾਂ ਕੋਈ ਮਠਿਆਈ ਬਣ ਦੋ ਜਾਂ ਉਹਨਾਂ ਨੂੰ ਕੁਝ ਵੀ ਲੈ ਕੇ ਦੇ ਦਿਓ ਗਿਫਟ ਪਟਾਕੇ ਹਨਾ ਉਹ ਸਭ ਤੋਂ ਵਧੀਆ ਦੀਵਾਲੀ ਆ ਹਾਂ ਤੁਸੀਂ ਲਿਆਉਣੇ ਪਟਾਕੇ ਲਿਆਉਣੇ ਜਿਲਬਲੀ ਇਹ ਕਹਿੰਦਾ ਮੈਨੂੰ ਨਾਲ ਲੈ ਜਿਓ ਆਪਣੇ ਗੱਡੀ ਵਿੱਚ ਤੇ ਆਪਾਂ ਕਿੱਥੇ ਲਿਆਵਾਂਗੇ ਕੰਬਾਈਨ ਕਰਕੇ ਲਿਆਵਾਂਗੇ ਇਹ ਠੇਕੇਦਾਰ ਦਾ ਮੁੰਡਾ ਨਾ ਹਾਂ ਇਹਦੀ ਭੈਣ ਦਾ ਕੀ ਨਾਂ ਹੈ ਵਿਆਹ ਹੋ ਗਿਆ ਭੈਣ ਦਾ ਵਿਆਹ ਕਰਦਾ ਉਹ ਸਾਡੇ ਆਉਂਦੇ ਹੁੰਦੀ ਅੱਗੇ ਛੋਟੇ ਇਹ ਵੀ ਆਉਂਦਾ ਹੁੰਦਾ ਸਾਡੇ ਘਰੇ ਆਉਂਦਾ ਹੁੰਦਾ ਹੈ ਨਾ ਜ਼ਿਆਦਾ ਹਾਂ ਨਿਆਣੇ ਮੇਰੀ ਮੰਮੀ ਨੂੰ ਆਦਤ ਹੀ ਨਿਆਣੇ ਆਉਣ ਖਾਣ ਨੂੰ ਚੀਜ਼ ਅਸੀਂ ਰੱਖੀ ਦੀ ਆ ਕਿ ਚੱਲ ਨਿਆਣੇ ਨਿਆਣੇ ਨੂੰ ਹੁੰਦਾ ਹੈ ਜੇ ਪਟਾਕੇ ਨਾ ਡੈਡੀ ਨੇ ਲਿਆ ਕੇ ਦਿੱਤੇ ਮੈਂ ਦੱਸਦੀ ਹਾਂ ਆਪਾਂ ਲਿਆ ਦਾਂਗੇ ਤੈਨੂੰ ਮੈਨੂੰ ਕਹਿੰਦਾ ਹੈਗਾ ਕਹਿੰਦਾ ਮੇਰੇ ਡੈਡੀ ਪਤਾ ਨਹੀਂ 200 ਰੁਪਇਆ ਮੈਂ ਲੈਣਾ ਆ ਤੇ ਪਤਾ ਨਹੀਂ ਦਊਗਾ ਕਿ ਨਹੀਂ ਮੈਂ ਕਿਹਾ ਚੱਲ ਕੋਈ ਨਾ ਤੂੰ ਸਾਨਾ ਡੈਡੀ ਆਪਾਂ ਲੈ ਦਾਂਗੇ ਨਹੀਂ ਤਾਂ ਉਹ ਮੁੰਡੇ ਦੀ ਗੱਲ ਕਰਦਾ ਬਲੈਕ ਟੀ-ਸ਼ਰਟ ਵਾਲੇ ਦੇ ਇਹ ਬਾਬੇ ਨਿੱਕੇ ਨਿੱਕੇ ਜਿਹੇ ਸੀਗੇ ਅੰਜੂ ਮੰਜੂ ਇਹਨਾਂ ਦਾ ਨਾਂ ਸੀਗਾ ਤੇ ਉਹ ਝੁੱਗੀਆਂ ਇਹਨਾਂ ਦੀਆਂ ਆਈਆਂ ਜਿਹੜੀਆਂ ਬਣੀਆਂ ਉੱਥੇ ਕਰੰਟ ਨਾਲ ਲਵਾ ਲਈ ਮੇਰਾ ਪੁੱਤ ਖਾਲੀ ਆ ਉਹਨੂੰ ਨਾ ਹੱਥ ਲਾਈ ਪਤਾ ਨਹੀਂ ਹੁੰਦਾ ਤਾਰ ਦਾ ਮਤਲਬ ਮੈਂ ਇੱਥੇ ਭੁੰਜੇ ਸੌ ਜਾਣਾ ਹੈਂ ਤੂੰ ਸੌ ਜਾ ਮੈਂ ਭੁੰਜੇ ਸੌ ਜਾਣਾ ਮੇਰੇ ਤੋਂ ਪਹਿਲੇ ਬੈੱਡ ਮਲਾ ਕੇ ਬਹਿ ਗਿਆ ਲਓ ਬਾਬਿਓ ਮੁੱਕ ਗਿਆ ਸਾਰਾ ਦਿਨ ਦਾ ਕੰਮ ਅਤੇ ਹੁਣ ਪਹੀਏ ਲੰਮੇ ਅਤੇ ਸਮਰ 'ਤੇ ਲੱਗ ਗਏ ਸੱਟ ਬਹੁਤ ਜ਼ਿਆਦਾ ਪੈਰ ਉਹਦਾ ਕੱਲ੍ਹ ਦਿਖਾੜ ਕੇ ਲਿਆਉਣਾ ਆ ਅਤੇ ਵਿੰਟਰ ਹੀ ਆ ਹੁਣ ਇੱਥੇ ਆਪਣੇ ਕੋਲ ਅਤੇ ਉਹਦੀ ਲੱਤ ਤਾਂ ਵਿੰਗੀ ਹੋ ਗਈ ਆ ਬਿੱਲੇ ਨੇ ਪਤਾ ਨਹੀਂ ਰੱਬ ਜਾਣੇ ਦਿਖਾ ਕੇ ਪਤਾ ਲੱਗੂਗਾ ਕੀ ਸਿਸਟਮ ਹੋਇਆ ਅਤੇ ਤੁਸੀਂ ਤਾਂ ਮਨਾਓ ਦੀਵਾਲੀ ਕਿਉਂਕਿ ਦੀਵਾਲੀ ਵਾਲੇ ਦਿਨ ਤੁਸੀਂ ਦੇਖਣਾ ਇਹ ਵਲੋਗ ਦੀਵਾਲੀ ਵਾਲਾ ਦਿਨ ਦਾ ਵਲੋਗ ਮੇਰਾ ਅਗਲੇ ਦਿਨ ਆਊਗਾ ਅਤੇ ਇੱਧਰ ਦੇਖੋ ਮਹਾਰਾਜ ਹੁਣੇ ਪੈ ਗਏ ਨੇ ਲੰਮੇ ਅਤੇ ਦੀਵਾਲੀ ਤੁਹਾਨੂੰ ਪਤਾ ਤੁਹਾਨੂੰ ਦੱਸਿਆ ਹੀ ਅੱਗੇ ਅਤੇ ਚਲੋ ਠੀਕ ਹੈ ਬਾਬੇ ਮਿਲਦੇ ਹਾਂ ਆਪਾਂ ਨਵੇਂ ਵਲੋਗ ਦੇ ਵਿੱਚ ਲਵ ਯੂ